नगर में 6 लाख माइग्रेंट लेबर। डीसीपी अश्विनी कपूर क्लब 21 की तरह नगर की 250 के करीब समाज सेवी संस्थाएं अपनी समर्थता अनुसार राशन व पकवान देते हुए हर रोज जरूरत मुताबिक माइग्रेंट लेबर को खाना पहुंचा रहे हैं। जनता से मिल रहे सपोर्ट के बाद अब प्रशासन को केवल मैनेजमेंट करने की आवश्यकता है। आइए जानें डीसीपी अश्विनी कपूर से क्या कहते हैं वो। ਅੱਜ ਤੁਸੀਂ ਯਹਾਂ ਇੱਥੇ ਆਏ ਹੋ ਕਲੱਬ 21 ਦੇ ਇਸ 'ਤੇ, ਅਤੇ ਕੀ ਤੁਹਾਨੂੰ ਸਪੋਰਟ ਮਿਲ ਰਹੀ ਹੈ ਇੱਧਰੋਂ? ਜਿਵੇਂ ਕਿ ਸਾਰੇ ਪਾਰਟੀ ਲਾਈਨ ਤੋਂ ਉੱਠ ਕੇ ਕੋਈ ਪੋਲੀਟੀਸ਼ੀਅਨ ਹੈ ਜਾਂ ਕੋਈ ਅਫਸਰ ਹੈ ਜਾਂ ਕੋਈ ਆਮ ਬੰਦਾ ਹੈ ਜਾਂ ਇੰਡਸਟਰੀਸਟ ਹੈ, ਉਹ ਸਾਰੇ ਹੀ ਇਸ ਮੁਸੀਬਤ ਦੀ ਘੜੀ 'ਚ ਇੱਕ ਦੂਜੇ ਦਾ, ਖਾਸ ਕਰਕੇ ਜਿਹੜੇ ਡਾਊਨ ਟਰੋਡਨ ਹੈ ਜਾਂ ਕਿਹਨਾਂ ਨੂੰ ਖਾਣਾ ਨਹੀਂ ਮਿਲ ਰਿਹਾ, ਦਿਹਾੜੀਦਾਰ ਹੈ, ਉਹਨਾਂ ਦੀ ਮਦਦ ਕਰ ਰਹੇ। ਤਾਂ ਜਿਹੜਾ ਕਲੱਬ 21 ਹੈ, ਇਹਨਾਂ ਦਾ ਬੜਾ ਅੱਛਾ ਇਹਨਾਂ ਨੇ ਉਪਰਾਲਾ ਕੀਤਾ ਕਿ ਸਾਰੇ ਆਪਣੇ ਫੈਮਿਲੀਜ਼ ਨੂੰ ਇਨਵੋਲਵ ਕੀਤਾ, ਬੱਚੇ ਤੱਕ ਇਹਨਾਂ ਦੇ ਛੋਟੇ 8 ਸਾਲ ਤੋਂ ਵੀ ਲੈ ਕੇ, ਔਰ ਲੇਡੀਜ਼ ਵੀ ਅਤੇ ਹੋਰ ਜਿਹੜੀ ਪ੍ਰੋਫੈਸ਼ਨਲਸ ਕੋਈ ਹੈਗੇ ਆ ਉਹ ਲੱਗ ਕੇ, ਤਾਂ ਇੱਥੇ ਕਰੀਬ 1000 ਤੋਂ 1500 ਲੋਕਾਂ ਦਾ ਖਾਣਾ ਡੇਲੀ ਬਣਾ ਕੇ ਕੋਵਿਡ ਫੂਡ ਸਰਵ ਕਰ ਰਹੇ ਹੈ। ਅਤੇ ਇਹ ਬਹੁਤ ਹੀ ਚੰਗਾ ਉਪਰਾਲਾ ਔਰ ਬੜੀ ਅੱਛੀ ਸੋਚ ਹੈ ਇਹਨਾਂ ਦੀ, ਜਿਸ 'ਚ ਇਹਨਾਂ ਦੀ ਫੈਮਿਲੀਜ਼ ਇਨਵੋਲਵ ਹੈਗੀਆਂ। ਅਤੇ ਮੈਂ ਕਹਿੰਦਾ ਬਾਕੀਆਂ ਨੂੰ ਵੀ ਇਹਨਾਂ ਨੂੰ ਫੋਲੋ ਕਰਨਾ ਚਾਹੀਦਾ ਔਰ ਜ਼ਿਆਦਾ ਤੋਂ ਜ਼ਿਆਦਾ ਲੋਕ ਇਸ ਨੂੰ ਅਪਣਾਉਣ। ਲੁਧਿਆਣੇ 'ਚ ਕਿੰਨੀਆਂ NGOs ਇਸ ਟਾਈਮ ਇਹ ਕੰਮ ਕਰ ਰਹੀਆਂ ਜੀ? NGOs ਤਾਂ ਕਾਫੀ ਹੈ ਜੀ, 200 ਤੋਂ 250 ਹੈਗੀਆਂ ਸ਼ਾਇਦ NGOs। ਔਰ ਕੱਲ੍ਹ ਹੀ ਜਿਵੇਂ ਸੀਗਾ ਕਿ ਆਲਮੋਸਟ 1.25 ਲੱਖ ਜਿਹੜਾ ਹੈਗਾ ਔਨ ਗਰਾਊਂਡ ਹੈ, ਜਿਨ੍ਹਾਂ ਨੂੰ ਐਕਚੁਅਲ ਕੁਕਡ ਫੂਡ ਦੀ ਜਾਂ ਜ਼ਰੂਰਤ ਹੈਗੀ ਹੈ। ਤਾਂ ਖਾਣਾ ਸਰਪਲਸ ਹੈਗਾ, ਉਹਨੂੰ ਚੈਨਲਾਈਜ਼ ਹੀ ਕਰਨਾ ਹੈ ਕਿ ਕਿਸ ਜਿਹੜਾ ਵੇਸਟ ਨਾ ਜਾਵੇ ਔਰ ਸਾਰਿਆਂ ਦੇ ਪੇਟ ਵੀ ਭਰ ਜਾਵੇ ਔਰ ਖਾਣਾ ਵੀ ਵੇਸਟ ਨਾ ਜਾਵੇ, ਕਿਉਂਕਿ ਇਹ ਸਾਰਿਆਂ ਦਾ ਸਾਂਝਾ ਸੈੱਟ ਹੈਗਾ। ਫੂਡ ਗ੍ਰੇਨ ਆਪਾਂ ਵੇਸਟ ਨਹੀਂ ਕਰਨਾ, ਤਾਂ ਉਸ ਹਿਸਾਬ ਨਾਲ ਜਿਹੜਾ ਵਾਕਈ ਭੁੱਖਾ ਹੈਗਾ ਉਹਦੇ ਤੱਕ ਪਹੁੰਚਣਾ ਚਾਹੀਦਾ। ਸਰ ਜਿਵੇਂ ਰਾਧਾ ਸਵਾਮੀ ਸਤਸੰਗ ਦੇ ਰਹੇ ਕਰ ਕਹਿ ਰਹੇ ਕਿ ਰੋਜ਼ 1 ਲੱਖ ਬੰਦਿਆਂ ਦਾ ਫੂਡ ਬਣਾ ਰਹੇ ਹੈ, ਗੁਰਦੁਆਰੇ ਆਪਣਾ ਆਪਣਾ ਬਣਾ ਰਹੇ ਹੈ, ਇਹੋ ਜਿਹੀਆਂ NGOs 2500-2500 ਕਰਕੇ ਅਲੱਗ ਹੈਗੀਆਂ, 2000-2500, ਅਤੇ ਟੋਟਲ ਲੁਧਿਆਣੇ 'ਚ ਕਿੰਨੇ ਕੁ ਬੰਦਿਆਂ ਨੂੰ, ਦਿਹਾੜੀਦਾਰ ਲੋਕਾਂ ਨੂੰ ਖਾਣੇ ਦੀ ਲੋੜ ਹੈ ਐਕਚੁਅਲ 'ਚ ਤੁਹਾਡੇ ਹਿਸਾਬ ਨਾਲ? ਡਾਟਾ ਇਹ ਤਾਂ ਕੋਈ ਕੰਪਾਈਲ ਹੋਇਆ ਹੋਣਾ? ਦੇਖੋ, ਮੇਰੇ ਅਪਰੋਕਸੀਮੇਟਲੀ ਜਿਹੜੀ ਆਪਣੇ ਕੋਲ ਮਾਈਗਰੈਂਟ ਲੇਬਰ ਹੈਗੀ ਹੈ ਉਹ 6-7 ਲੱਖ ਦੇ ਕਰੀਬ ਕਰਦੇ ਹਾਂ। ਪਰ ਉਸ 'ਚ ਕਾਫੀ ਇੰਡਸਟਰੀਸ ਨੇ ਅੱਗੇ ਆ ਕੇ ਵੀ ਕਿਹਾ ਜੀ ਅਸੀਂ ਮਤਲਬ ਮਾਰਚ ਦੀ ਤਾਂ ਪੇ ਉਹਨਾਂ ਨੂੰ ਦੇ ਹੀ ਦਿੱਤੀ ਹੈ, ਤਾਂ ਅਪ੍ਰੈਲ 'ਚ ਵੀ ਉਹਨਾਂ ਨੇ ਅਪਰੋਕਸੀਮੇਟਲੀ ਕੁਛ ਕੰਪੋਨੈਂਟ ਜਿਹੜਾ ਐਜ਼ ਆ ਐਡਵਾਂਸ ਉਹਨਾਂ ਨੂੰ ਦੇ ਰਿਹਾ ਤਾਂ ਕਿ ਉਹ ਆਪਣਾ ਸਬਸਿਸਟ ਕਰ ਸਕਣ ਇਸ ਮੁਸ਼ਕਲ ਦੀ ਘੜੀ 'ਚ। ਚਾਹੇ ਉਹਨਾਂ ਕੋਲ ਕੰਮ ਹੈ ਨਹੀਂ ਪਰ ਇੰਡਸਟਰੀਸ ਨੇ ਫਿਰ ਵੀ ਉਹਨਾਂ ਨੂੰ ਕੁਛ ਪਾਰਟ ਪੇਮੈਂਟ ਕਰਤੀ ਹੈ, ਜੋ ਕਿ ਜਿਹਦੇ ਨਾਲ ਉਹ ਆਪਣਾ ਡਰਾਈ ਰਾਸ਼ਨ ਲੈ ਕੇ ਆਪਣਾ ਗੁਜ਼ਾਰਾ ਕਰ ਸਕਦੇ ਹੈ, ਜਾਂ ਜਿਹੜਾ ਡਰਾਈ ਰਾਸ਼ਨ ਵੀ ਕਈ ਸੰਸਥਾ ਵੱਲੋਂ ਜਿਵੇਂ ਕੁਛ ਇੰਡਸਟਰੀਸ ਜਿਹਨਾਂ ਜਿਵੇਂ ਹੁਣ ਕਲੱਬ 21 ਹੀ ਹੈਗਾ, ਇਹਨਾਂ ਦੇ ਦੂਸਰੇ ਕਈ ਲੋਕ ਸਾਥੀ ਹੈਗੇ ਜਿਨ੍ਹਾਂ ਨੇ ਅਪਰੋਕਸੀਮੇਟਲੀ ਹੁਣ ਤੱਕ 10,000 ਪੈਕਟ ਜਿਹੜਾ ਡਰਾਈ ਰਾਸ਼ਨ ਦਾ ਵੀ ਇਹ ਵੰਡ ਚੁੱਕੇ ਹੈ ਜ਼ਰੂਰਤਮੰਦਾਂ ਦੇ ਵਿੱਚ। ਸਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਸ ਟਾਈਮ ਤੁਸੀਂ ਸਰ ਇੰਡਸਟਰੀਸਟਾਂ ਨੂੰ ਇਹ ਵੀ ਕਿਹਾ ਕਿ ਅੱਗੇ ਆ ਕੇ ਕੁਛ ਜਿਹੜੇ ਕੈਪੇਬਲ ਹੈ ਆਪਣੀ ਇੰਡਸਟਰੀਆਂ ਚਲਾਓ, ਉਹਦੇ ਵਿੱਚ ਕੀ ਲੁਧਿਆਣੇ ਦੇ ਕਈ ਬੰਦਿਆਂ ਨੇ ਕਿਸੇ ਨੇ ਚਲਾਈ ਇੰਡਸਟਰੀ? ਨਹੀਂ, ਚਲਾਉਣ ਦਾ ਦੇਖੋ ਉਸ 'ਚ ਲੇਬਰ ਜਿਹੜਾ ਕੰਪੋਨੈਂਟ ਹੈਗਾ ਉਹ 1000-1200, ਕਿਸੇ ਕੋਲ 1500 ਜਾਂ 500 ਹੈ। ਤਾਂ ਜਿਹੜੇ ਉਹਦੇ ਮਾਪਦੰਡ ਜਾਂ ਕੁਛ ਉਹ ਰੱਖੇ ਗਏ ਆ ਉਹ ਇਟ ਇਜ਼ ਵੈਰੀ ਡਿਫੀਕਲਟ ਟੂ ਮੀਟ ਫੋਰ ਸਮ, ਕਿਉਂਕਿ ਜਿਹੜੀ ਜਗ੍ਹਾ ਹੈਗੀ ਹੈ ਬੜੀ ਕੰਜੈਸ਼ਨ ਵਾਲੀ ਹੈ। ਤਾਂ ਜਿਹੜੇ ਉਸ ਮਾਪਦੰਡ ਨੂੰ ਜਾਂ ਉਹਨਾਂ ਦੇ ਵਿੱਚ ਰਹਿ ਕੇ ਕੰਮ ਕਰ ਸਕਦੇ ਹੈ, ਤਾਂ ਮੇਰੇ ਖਿਆਲ ਸ਼ੁਰੂ ਹੋ ਸਕਦੀ ਹੈ ਜੀ। ਜਿਵੇਂ ਹੁਣ ਬ੍ਰੈਡ ਵਾਲੀ ਹੈ ਜਾਂ ਦੂਸਰੀ ਹੈ ਐਸੈਂਸ਼ੀਅਲ ਆਈਟਮ ਵਾਲੀ, ਆਲਰੇਡੀ ਚੱਲ ਹੀ ਰਹੀ ਹੈ, ਤਾਂ ਉਹ ਵੀ ਜਿਹੜੀ ਸੇਫਟੀ ਮੇਜਰਸ ਹੈ ਉਹਨੂੰ ਲੈ ਕੇ ਉਹ ਅਡਹਰ ਕਰ ਰਹੇ ਹੈ, ਤਾਂ ਹੀ ਚੱਲ ਰਹੀ ਹੈ ਜੀ। ਜਿਵੇਂ ਰਾਸ਼ਨ ਤੋਂ ਇਲਾਵਾ ਅੱਜ ਸਾਨੂੰ ਲੋੜ ਹੈਗੀ ਹੈ ਹੈਲਥ ਇਕਵਿਪਮੈਂਟਸ ਦੀ, ਜੋ ਸਾਡੇ ਕੋਲ ਕਮੀ ਹੈ, ਅਤੇ ਲੁਧਿਆਣੇ ਦੇ ਵਿੱਚ ਕੀ ਕਿਸੇ ਨੇ ਤੁਸੀਂ ਕਿਸੇ ਕੁਛ ਇਕਾਈਆਂ ਨੂੰ ਨੋਮੀਨੇਟਿਡ ਕੀਤਾ ਜਿਹੜੇ ਕਿ ਮਾਸਕ ਬਣਾ ਰਹੇ ਹੋਣ ਜਾਂ ਜਿਹੜੇ ਕਿ ਵੈਂਟੀਲੇਸ਼ਨਸ ਬਣਾਉਣ ਜਾਂ ਕੁਛ ਇੱਦਾਂ ਦੀਆਂ ਚੀਜ਼ਾਂ ਜਿਹੜੇ ਆਪਾਂ ਨੂੰ ਹੋਸਪਿਟਲਸ ਦੇ ਵਿੱਚ ਲੋਡ ਪੈ ਜਾਵੇ, ਐਮਰਜੈਂਸੀ ਕੱਲ੍ਹ ਨੂੰ ਲੋਡ ਪੈ ਜਾਵੇ ਕਿਉਂਕਿ ਬਾਹਰੋਂ ਆਉਣਾ ਨਹੀਂ, ਕੁਛ ਟਰਾਂਸਪੋਰਟੇਸ਼ਨ ਸਭ ਕੁਝ ਜਾਮ ਹੈ, ਕੀ ਆਰ ਵੀ ਰੈਡੀ ਫੋਰ ਦੈਟ? ਬਿਲਕੁਲ ਜੀ, ਉਹਦੇ 'ਚ ਕਾਫੀ ਜਿਵੇਂ ਤੁਸੀਂ ਕਹਿ ਹੀ ਰਹੇ ਹੋ, ਮੈਂ ਜਿਵੇਂ ਪਹਿਲੇ ਹੀ ਕਿਹਾ ਕਿ ਜਿਵੇਂ ਕਲੱਬ 21 ਦੀ ਕੁਛ ਜਿਹੜੀ ਇਹਨਾਂ ਦੇ ਹੋਰ ਨਾਲ ਜੁੜੇ ਹੋਏ ਆ ਲੋਕ ਹੈ ਇੰਡਸਟਰੀਸਟ ਹੈ, ਉਹਨਾਂ ਨੇ ਪੂਲ ਇਨ ਕਰਕੇ ਰਿਸੋਰਸਿਸ ਡਰਾਈ ਰਾਸ਼ਨ ਵੀ ਦਿੱਤਾ, ਉਹਨਾਂ ਨੇ ਹੀ ਸਾਨੂੰ PPE ਸੂਟ ਵੀ ਜਿਹੜੇ ਹੈਗੇ ਆ ਉਹ ਕੁਛ ਬਣਾ ਕੇ ਦਿੱਤੇ ਆ, ਔਰ ਕਈ ਹਾਈ ਐਂਡ ਸੂਟਸ ਹੈਗੇ ਜਿਹੜੇ ਰੀਯੂਜੇਬਲ ਹੈ, ਕੁਛ ਤਾਂ ਹੈਗੇ ਡਿਸਪੋਜੇਬਲ ਹੈ ਕਿ 1 ਟਾਈਮ ਯੂਜ਼ ਹੈ ਉਸ ਤੋਂ ਬਾਅਦ ਡਿਸਪੋਜ ਆਫ ਕਰ ਦੇਣਾ, ਬਿਕੋਜ਼ 2 ਹੀ ਜਿਹੜੇ ਹੈ ਫਰੰਟ ਲਾਈਨ 'ਤੇ ਪੁਲਿਸ ਜਾਂ ਮੈਡੀਕਲ ਸਟਾਫ ਹੈ ਜਿਹੜਾ ਕਿ ਬਿਲਕੁਲ
वन टू वन कॉन्टैक्ट आएगा पेशेंट के अदरवाइज बाकी कोई भी डिपार्टमेंट जो है वन टू वन कॉन्टैक्ट नहीं आएगा तो उन्होंने क्योंकि सानू भी अपनी फोर्स की और थले डाउन द लाइन जोड़े है मुलाजमान का सेफ्टी देखते हुए असी कुछ तो अपने जोड़े सानू फंड गवर्नमेंट तो आए हैं वो प्लस कुछ होर जोड़े मैं दस रहा कि साढ़े कुछ इतने जोड़े इंडस्ट्रियल भरा है उन्होंने इकट्ठे हो के सानू ऑफर दिखती है और कुछ सानू सूट्स जोड़े हाई एंड भी तो दूसरे भी डिस्पोजेबल वेंटिलेशन भी बने बना के किसी कंपनी ने बनाया कोई वेंटिलेटर का एक उपराला किया जा रहा है जो मेरे ख्याल उसकी टेस्टिंग चल रही है साढ़े कुछ साढ़े कंसल्टेंट है जोड़े सांझ दे मिस्टर प्रितपाल उन्होंने उन्होंने टीम ने मिलकर एक वेंटिलेटर लुधियाने की किसी कंपनी ने भी कहते वेंटिलेटर बनाया कोई उन्हें भी बना लिया कंपनी का तो मैं नहीं पता बट वो वाला अज उन्होंने टेस्टिंग चल रही है उसे DMC च एक बोर्ड बनया तीन डॉक्टर्स का अगर वो अप्रूव कर देंगे दैन उसकी मास प्रोडक्शन लिए चले जाएगा। इस तो इलावा तो लगता किसी होर सैक्टर से भी इस प्रॉब्लम फेस करने लिए कोई होर सैक्टर रह गया है निगलैक्ट हो रहा जिथे लोड हैगी अज काम करने की क्योंकि अब तुम इन्ने समर्थ लोगों बैठे हो माइट भी थोड़ी गल सुन के इन्होंने कोई मोटिवेट हो जाए। देखो नवी जे इस जी मैं तुम्हें दसिया लड़ाई है इस हजे तक रोज़ नवा कोई चीज़ सामने आ जाती है कि हूँ आप हजे तक जोड़ा काफ़ी परमात्मा की कृपा आप 15वां पंजाब जोड़ा 15वां या 16वें नंबर पर असं चल रहे हैं और काफ़ी कंट्रोल हैगा तो अगर प्रॉब्लम कल वधदी है कोई नवी चीज़ आती है तो मेरे ख्याल सारे असी इन्हों रिक्वेस्ट करांगे तो ये कभी भी पिछे नहीं हटणगे जी हूँ भी जदों जो भी असी कह रहे हैं वो कर रहे हैं अगे भी करते रहेंगे जी। एक गल सरदार जी ने एक इंटरव्यू पाती उन्होंने लिखा कि अपनी कारपोरेशन की कमिश्नर महम हैगे है उन्होंने कह दिता है कि सानू लंगर की लोड़ ही नहीं हैगी लोग एवं वरताई जा रहे ओवर नहीं वो देखो कई बार कोई गल्लां कुछ ऐसा होंगे जी जिहड़ियां इन हाउस बैठ के कोई डिस्कशन होती है वो तो यह है कि जिवें कहता हो भी कुक्ड फूड कई बार वेस्ट होंगे जी हूँ कई जगह पर असी जाने या देन जाते हैं वो मैन्यू पूछा लग गए जी की बना के लिया जिहड़ा जरूरतमंद हुंदा भुखा इंसान हुंदा उन्हूं तो जो भी रोटी मिल जाए तो वो कह सकता कि जो आ रहा मैं खा लेना तो इस करके कई वारी इदां दीआं चीज़ां भी सामने आ रही कई जगह पर कई जगह पर तुसीं देखिया होना वीडियोज़ सर्कुलेट हुई राशन ड्राई राशन पिया भी है उसके बावजूद भी लोग कही जा रहे हैं कि सानूं राशन की लोड़ है जी तो ये चीज़ा तो कई ऐसे ओपरचुनिस्ट लोग भी होंगे जोड़ा ये नहीं देखते दे कि कोई मुसीबत उन्होंने काम कर रहा या कुछ मिल रहा है तो उन्होंने ग्रहण कर लैन या ले लैन या उन्होंने सिर मत्थे ला के वो सगों उस भी चॉइस लभनी शुरू कर देंगे। थैंक यू सर। ब्यूरो रिपोर्ट डेली हितैषी। वॉच डेली हितैषी वॉइस ऑफ नेशन।